Hello friends, welcome to Rubani Institute of Science and English. First of all, please subscribe my channel and don't forget to press bell icon. ਅਸੀਂ ਟੈਂਸਸ ਬਾਰੇ ਪੜ੍ਹਨ ਜਾ ਰਹੇ ਹਾਂ ਤੇ ਟੈਂਸਸ ਕਿੰਨੇ ਤਰ੍ਹਾਂ ਹੁੰਦੇ ਆ? ਤਿੰਨ ਤਰ੍ਹਾਂ ਦੇ, ਪ੍ਰੈਜ਼ੈਂਟ, ਪਾਸਟ, ਫਿਊਚਰ। ਤੇ ਅੱਜ ਅਸੀਂ ਕੀ ਪੜ੍ਹਾਂਗੇ? ਪ੍ਰੈਜ਼ੈਂਟ ਟੈਂਸ। ਪ੍ਰੈਜ਼ੈਂਟ ਅੱਗੇ ਚਾਰ ਪਾਰਟਸ 'ਚ ਡਿਵਾਈਡਡ ਹੈ, ਇੰਡੈਫੀਨਿਟ, ਕੰਟੀਨਿਊਸ, ਪਰਫੈਕਟ ਤੇ ਪਰਫੈਕਟ ਕੰਟੀਨਿਊਸ। ਪ੍ਰੈਜ਼ੈਂਟ ਇੰਡੈਫੀਨਿਟ ਦੇ ਉੱਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੈ ਤੇ ਇਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੈ। ਬਟ ਅੱਜ ਦਾ ਸਾਡਾ ਜੋ ਟੌਪਿਕ ਹੈ ਉਹ ਹੈ ਪ੍ਰੈਜ਼ੈਂਟ ਕੰਟੀਨਿਊਸ। ਪ੍ਰੈਜ਼ੈਂਟ ਕੰਟੀਨਿਊਸ ਵੀ ਅੱਗੇ ਚਾਰ ਸੈਂਟੈਂਸਸ ਦੇ ਵਿੱਚ ਡਿਵਾਈਡਡ ਹੈ, ਐਫਰਮੇਟਿਵ ਸੈਂਟੈਂਸਸ, ਨੈਗੇਟਿਵ, तीसरा इंटैरोगेटिव, चौथा इंटैरोगेटिव प्लस नैगेटिव। ओके, एफर्मेटिव सेंटेंसिस के उत्ते मैं ऑलरेडी वीडियो बनाई है, वो भी दसिया है कि प्रैजेंट कंटिन्यू के अंदर एफर्मेटिव सेंटेंसिस पंजाबी तो इंग्लिश के किद्दां बनाए जाते हैं तो यदा लिंक मैं डिस्क्रिप्शन बॉक्स में दिता है। बट अज असीं जिहड़े सेंटेंसिस करन जा रहे हैं वो हैं नैगेटिव सेंटेंसिस। तो नैगेटिव सेंटेंसिस का की रूल हुंदा है? सबजैक्ट, उस तो बाद हैल्पिंग वर्ब, फिर नॉट, वर्ब दी फर्स्ट फॉर्म, ING, दैन ऑब्जैक्ट। ओके, हुण इस रूल ਨੂੰ ਤੁਸੀਂ ਤਾਂ ਹੀ ਸਮਝੋਗੇ ਜੇ ਤੁਹਾਨੂੰ ਪੰਜਾਬੀ 'ਚ ਪਤਾ ਆ ਜਿਹੜਾ ਤੁਸੀਂ ਸੈਂਟੈਂਸ ਬੋਲ ਰਹੇ ਆ ਉਹ ਪ੍ਰੈਜ਼ੈਂਟ ਕੰਟੀਨਿਊਸ ਦੇ ਅੰਦਰ ਆਉਂਦਾ ਜਾਂ ਫਿਰ ਨਹੀਂ। ਇਸ ਲਈ ਅਸੀਂ ਸਭ ਤੋਂ ਪਹਿਲਾਂ ਆਇਡੈਂਟੀਫਿਕੇਸ਼ਨ ਕਰਾਂਗੇ ਸੈਂਟੈਂਸਸ ਦੀ। ਜਿਹੜਾ ਤੁਸੀਂ ਪੰਜਾਬੀ ਵਿੱਚ ਸੈਂਟੈਂਸ ਬੋਲ ਰਹੇ ਆ ਜੇ ਉਹਦੇ ਵਿੱਚ ਨਹੀਂ ਆਉਂਦਾ ਆ ਤੇ ਵਾਕ ਦੇ ਐਂਡ ਵਿੱਚ ਰਿਹਾ ਹੈ, ਰਹੀ ਹੈ, ਰਹੇ ਹਨ ਆਉਂਦਾ ਆ ਤਾਂ ਫਿਰ ਉਹ ਕੀ ਆ? ਪ੍ਰੈਜ਼ੈਂਟ ਕੰਟੀਨਿਊਸ। ਜਿੱਦਾਂ ਫੋਰ ਐਗਜ਼ਾਮਪਲ ਮੈਂ ਨਹੀਂ ਬੋਲ ਰਿਹਾ ਹਾਂ, ਉਹ ਨਹੀਂ ਪੜ੍ਹ ਰਹੀ ਹੈ, ਅਸੀਂ ਨਹੀਂ ਬੋਲ ਰਹੇ ਹਾਂ। ਹੁਣ ਸੈਂਟੈਂਸ ਦੇ ਵਿੱਚ ਨਹੀਂ ਵੀ ਆਇਆ ਅਤੇ ਐਂਡ ਵਿੱਚ ਰਿਹਾ ਹਾਂ, ਰਹੀ ਹੈ, ਰਹੇ ਹਾਂ ਆਉਂਦਾ ਪਿਆ। ਇਹ ਤੋਂ ਪਤਾ ਲੱਗ ਗਿਆ ਕਿ ਇਹ ਪ੍ਰੈਜ਼ੈਂਟ ਕੰਟੀਨਿਊਸ ਹੈ। ਅਤੇ ਇਸ ਤੋਂ ਇਲਾਵਾ ਕਈ ਲੋਕ ਵਾਕ ਦੇ ਅੰਤ ਵਿੱਚ ਪਿਆ ਆ, ਪਈ ਆ, ਪਏ ਆ ਬੋਲਦੇ ਆ ਤਾਂ ਵੀ ਕੀ ਆ? ਉਹ ਪ੍ਰੈਜ਼ੈਂਟ ਕੰਟੀਨਿਊਸ ਹੀ ਆ। ਆ ਈ ਏ ਨਹੀਂ, ਪੂਰਾ ਪਿਆ, ਪਈ, ਪਏ। ਓਕੇ, ਕਨਫਿਊਜ਼ ਨਹੀਂ ਹੋਣਾ। ਜਿੱਦਾਂ ਮੈਂ ਨਹੀਂ ਬੋਲਦਾ ਪਿਆ ਆ, ਉਹ ਨਹੀਂ ਪੜ੍ਹਦੀ ਪਈ, ਅਸੀਂ ਨਹੀਂ ਬੋਲਦੇ ਪਏ, ਅਤੇ ਇਹ ਵੀ ਕੀ ਆ? ਪ੍ਰੈਜ਼ੈਂਟ ਕੰਟੀਨਿਊਸ ਹੀ ਆ। ਦੁਬਾਰਾ ਧਿਆਨ ਨਾਲ ਸੁਣੋ, ਆ ਈ ਏ ਨਹੀਂ ਇਕੱਲਾ ਦੇਖਣਾ, ਪੂਰਾ ਪਿਆ, ਪਈ, ਪਏ। ਓਕੇ, ਜਿੱਦਾਂ ਮੈਂ ਤੁਹਾਨੂੰ ਪੜ੍ਹਾਉਂਦੀ ਪਈ ਹਾਂ, ਠੀਕ ਹੈ ਨਾ? ਇਹ ਵੀ ਕੀ ਆ? ਪ੍ਰੈਜ਼ੈਂਟ ਕੰਟੀਨਿਊਸ ਹੀ ਆ। ਕੁਝ ਲੋਕ ਇਸ ਤਰੀਕੇ ਨਾਲ ਹੀ ਬੋਲਦੇ ਆ ਅਤੇ ਉਹ ਆਪਣੇ ਹਮੇਸ਼ਾ ਬ੍ਰੇਨ 'ਚ ਰੱਖਣ ਜੇ ਉਹ ਇਸ ਤਰ੍ਹਾਂ ਦੇ ਸੈਂਟੈਂਸਸ ਪੰਜਾਬੀ ਵਿੱਚ ਬੋਲ ਰਹੇ ਆ ਤਾਂ ਉਹ ਪ੍ਰੈਜ਼ੈਂਟ ਕੰਟੀਨਿਊਸ ਦੇ ਅੰਦਰ ਹੀ ਆਉਂਦੇ ਆ। ਠੀਕ ਆ, ਅੱਗੇ ਅਸੀਂ ਕਰਨ ਜਾ ਰਹੇ ਹਾਂ ਰੂਲ। ਓਕੇ, ਰੂਲ ਕੀ ਆ ਪੰਜਾਬੀ ਤੋਂ ਇੰਗਲਿਸ਼ ਵਿੱਚ ਟਰਾਂਸਲੇਟ ਕਰਨ ਦੇ? ਇਹ ਡਿਪੈਂਡ ਕਰਦਾ ਆ ਤੁਹਾਡੇ ਸਬਜੈਕਟ 'ਤੇ ਕਿ ਉਹ ਸਬਜੈਕਟ ਕਿਹੜਾ ਆ, ਸਿੰਗੂਲਰ ਸਬਜੈਕਟ ਆ ਜਾਂ ਫਿਰ ਪਲੂਰਲ ਸਬਜੈਕਟ ਆ। ਹੁਣ ਅਸੀਂ 1 ਬਾਈ 1 ਦੋਨਾਂ ਬਾਰੇ ਪੜ੍ਹਾਂਗੇ। ਸਿੰਗੂਲਰ ਦੇ ਵਿੱਚ ਜਿਹੜਾ ਸਬਜੈਕਟ ਹੁੰਦਾ ਆ ਉਹ ਸਿੰਗਲ ਪਰਸਨ ਹੁੰਦਾ ਆ, ਜਿੱਦਾਂ ਹੀ, ਸ਼ੀ, ਇਟ। ਇਸ ਤੋਂ ਇਲਾਵਾ ਕਿਸੇ ਪਰਸਨ ਦਾ ਨੇਮ ਜਿੱਦਾਂ ਰਾਮ, ਸ਼ਾਮ, ਸੀਤਾ, ਗੀਤਾ, ਇਹ ਵੀ ਸਾਰੇ ਕੀ ਆ? ਸਿੰਗਲ ਪਰਸਨ ਆ। ਓਕੇ, ਅਤੇ ਇਹਨਾਂ ਦੇ ਨਾਲ ਕਿਹੜਾ ਰੂਲ ਫੋਲੋ ਹੋਊਗਾ? ਸਬਜੈਕਟ ਨਾਲ ਇਜ਼, ਫਿਰ ਨੋਟ, ਵਰਬ ਦੀ ਫਸਟ ਫਾਰਮ, ING, ਐਂਡ ਵਿੱਚ ਔਬਜੈਕਟ। ਓਕੇ, ਇਹਨੂੰ ਅਸੀਂ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਪਹਿਲਾਂ ਉਹ ਨਹੀਂ ਆ ਰਿਹਾ ਹੈ। ਓਕੇ, ਇਹ 'ਚ ਉਹ ਕੀ ਆ? ਸਬਜੈਕਟ। ਨਹੀਂ, ਇਹ ਤੋਂ ਪਤਾ ਲੱਗਾ ਕਿ ਸੈਂਟੈਂਸ ਕੀ ਆ? ਨੈਗੇਟਿਵ। ਆਉਣਾ, ਵਰਬ ਦੀ ਫਸਟ ਫਾਰਮ, ਰਿਹਾ ਹੈ, ING। ਜਿਹੜਾ ਤੁਹਾਡਾ ਪਹਿਚਾਣ ਚਿੰਨ੍ਹ ਆ ਉਹਦੇ ਨਾਲ ਜਿਹੜਾ ਸ਼ਬਦ ਲੱਗਾ ਹੁੰਦਾ ਆ ਉਹੀ ਹੁੰਦਾ ਆ ਵਰਬ ਦੀ ਫਾਰਮ। ਓਕੇ, ਇਸ ਕੇਸ ਦੇ ਵਿੱਚ ਆਉਣਾ ਫਿਰ ਕੀ ਹੋ ਗਿਆ? ਵਰਬ ਦੀ ਫਾਰਮ। ਹੁਣ ਇਹ ਟਰਾਂਸਲੇਟ ਕਰਦੇ ਹਾਂ। ਸਬਜੈਕਟ ਕੀ ਆ? ਹੀ। ਓਕੇ, ਸਬਜੈਕਟ ਸਾਡੇ ਕੋਲ ਹੀ ਹੋ ਗਿਆ ਅਤੇ ਉਸ ਦੇ ਨਾਲ ਲੱਗਣਾ ਆ ਅਕੋਰਡਿੰਗ ਟੂ ਰੂਲ ਇਜ਼। ਉਸ ਤੋਂ ਬਾਅਦ ਲੱਗਣਾ ਨੋਟ, ਫਿਰ ਵਰਬ ਦੀ ਫਸਟ ਫਾਰਮ ਕਮ, ਆਉਣਾ ਮਤਲਬ ਕਮ, ਐਂਡ 'ਚ ਆਊਗਾ ING, ਹੀ ਇਜ਼ ਨੋਟ ਕਮਿੰਗ। ਓਕੇ, ਅੱਗੇ ਆ ਗਿਆ ਆਈ ਦੇ ਨਾਲ ਇਜ਼ ਨਹੀਂ ਲੱਗਦਾ। ਆਈ ਦੇ ਨਾਲ ਰੂਲ ਕਿਹੜਾ ਫੋਲੋ ਹੋਵੇਗਾ? ਹੈਲਪਿੰਗ ਵਰਬ ਲੱਗੂਗੀ ਐਮ, ਉਸ ਤੋਂ ਬਾਅਦ ਨੋਟ, ਫਿਰ ਵਰਬ ਦੀ ਫਸਟ ਫਾਰਮ ING, ਫਿਰ ਆਊਗਾ ਔਬਜੈਕਟ। ਓਕੇ, ਮਤਲਬ ਇਹਨੂੰ ਅਸੀਂ ਇੱਕ ਐਗਜ਼ਾਮਪਲ ਨਾਲ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਮੈਂ TV ਨਹੀਂ ਦੇਖ ਰਹੀ ਹਾਂ। ਇਹ 'ਚ ਮੈਂ ਕੀ ਆ? ਸਬਜੈਕਟ, TV, ਔਬਜੈਕਟ। ਨਹੀਂ ਤੋਂ ਪਤਾ ਲੱਗਾ ਨੈਗੇਟਿਵ ਸੈਂਟੈਂਸ। ਦੇਖਣਾ, ਵਰਬ ਦੀ ਫਾਰਮ, ਰਹੀ ਹਾਂ, ING। ਦੇਖਣਾ, ਰਹੀ ਹਾਂ ਦੇ ਨਾਲ ਲੱਗਾ ਹੈ ਤਾਂ ਇਹਦਾ ਮਤਲਬ ਇਹ ਕੀ ਆ? ਵਰਬ ਦੀ ਫਾਰਮ। ਓਕੇ, ਹੁਣ ਇਹਦਾ ਕੀ ਬਣੂਗਾ? ਆਈ ਨਾਲ ਲੱਗਣਾ ਐਮ, ਉਸ ਤੋਂ ਬਾਅਦ ਲੱਗਣਾ ਨੋਟ ਅਕੋਰਡਿੰਗ ਟੂ ਰੂਲ, ਫਿਰ ਵਰਬ ਦੀ ਫਸਟ ਫਾਰਮ ਕੀ ਆ? ਦੇਖਣਾ, ਵਾਚ। ਓਕੇ, ਰਹੀ ਹਾਂ, ING, ਵਾਚਿੰਗ, ਅਤੇ ਔਬਜੈਕਟ ਕਿੱਥੇ ਜਾਊਗਾ? ਪਿੱਛੇ, TV। ਓਕੇ, I am not watching TV। ਗॉट इट?
ਅੱਗੇ ਆ ਗਿਆ ਪਲੂਰਲ। ਪਲੂਰਲ ਵਿੱਚ ਕਿਹੜੇ ਸਬਜੈਕਟ ਹੁੰਦੇ ਆ? ਵੀ, ਯੂ, ਦੇ। ਇਸ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਜਿੱਦਾਂ ਬੁੱਕਸ, ਪੈਨਸ, ਬਹੁਤ ਸਾਰੇ ਲੋਕੀ ਜਿੱਦਾਂ ਚਿਲਡਰਨ, ਪੀਪਲ। ਓਕੇ, ਅਤੇ ਇਹਨਾਂ ਨਾਲ ਕਿਹੜਾ ਰੂਲ ਫੋਲੋ ਹੋਊਗਾ? ਆਰ, ਫਿਰ ਆਊਗਾ ਨਾਟ, ਵਰਬ ਦੀ ਫਸਟ ਫਾਰਮ, ING, ਆਬਜੈਕਟ। ਜਦੋਂ ਵੀ ਕੋਈ ਪਲੂਰਲ ਸਬਜੈਕਟ ਹੋਵੇ ਤਾਂ ਉਸ ਕੇਸ ਦੇ ਵਿੱਚ ਹਮੇਸ਼ਾ ਆਰ ਹੀ ਆਉਂਦਾ ਹੈ ਇਨ ਕੇਸ ਆਫ ਪ੍ਰੈਜ਼ੈਂਟ ਕੰਟੀਨਿਊਸ। ਨੈਗੇਟਿਵ ਸੈਂਟੈਂਸ ਦੇ ਵਿੱਚ ਹੈਲਪਿੰਗ ਵਰਬ ਤੋਂ ਬਾਅਦ ਆਊਗੀ ਨਾਟ, ਫਿਰ ਉਸ ਤੋਂ ਬਾਅਦ ਆਊਗਾ ਵਰਬ ਦੀ ਫਸਟ ਫਾਰਮ, ਵਰਬ ਦੀ ਫਸਟ ਫਾਰਮ ਨਾਲ ING, ਫਿਰ ਆਉਣਾ ਆਬਜੈਕਟ। ਇਹਨੂੰ ਅਸੀਂ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਉਹ ਗਾਣਾ ਨਹੀਂ ਗਾ ਰਹੇ ਹਨ। ਓਕੇ, ਉਹ ਸਬਜੈਕਟ ਆ, ਗਾਣਾ ਆਬਜੈਕਟ ਆ, ਨਹੀਂ ਨੈਗੇਟਿਵ ਸੈਂਟੈਂਸ ਦੱਸ ਰਿਹਾ ਹੈ, ਗਾ ਮਤਲਬ ਵਰਬ ਦੀ ਫਸਟ ਫਾਰਮ, ਰਹੇ ਹਨ ING। ਓਕੇ, ਹੁਣ ਇਹ ਬਹੁਤ ਸਾਰੇ ਪਰਸਨ ਹੈ, ਕਿੱਦਾਂ ਪਤਾ ਲੱਗਾ? ਰਹੇ ਹਨ ਤੋਂ, ਇਹ ਤੋਂ ਪਤਾ ਲੱਗ ਗਿਆ ਕਿ ਬਹੁਤ ਸਾਰੇ ਪਰਸਨਸ ਆ। ਫਿਰ ਦੇ ਆਊਗਾ, ਦੇ ਨਾਲ ਆਉਣਾ ਅਕੋਰਡਿੰਗ ਟੂ ਰੂਲ ਆਰ। ਉਸ ਤੋਂ ਬਾਅਦ ਨੈਗੇਟਿਵ ਮਤਲਬ ਨਾਟ, ਵਰਬ ਦੀ ਫਸਟ ਫਾਰਮ ਕੀ ਆ? ਸਿੰਗ, ਸਿੰਗ ਨਾਲ ING, ਦੇ ਆਰ ਨਾਟ ਸਿੰਗਿੰਗ। ਅਤੇ ਆਬਜੈਕਟ ਚਲੋ ਗਾਣਾ ਬਚ ਗਿਆ, ਉਹ ਐਟ ਦਾ ਐਂਡ ਆਫ ਸੈਂਟੈਂਸ ਜਾਊਗਾ, ਦੇ ਆਰ ਨਾਟ ਸਿੰਗਿੰਗ ਅ ਸੌਂਗ। ਓਕੇ, ਅਤੇ ਇਸ ਤਰ੍ਹਾਂ ਡੇਲੀ ਕੋਸ਼ਿਸ਼ ਕਰਿਆ ਕਰੋ ਨਵੇਂ ਨਵੇਂ ਸੈਂਟੈਂਸ ਬਣਾਉਣ ਦੀ। ਇਹਨਾਂ ਰੂਲ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰੋ। ਜਿੰਨਾ ਜ਼ਿਆਦਾ ਤੁਸੀਂ ਇਹਨਾਂ ਨੂੰ ਫੋਲੋ ਕਰੋਗੇ, ਜਿੰਨਾ ਜ਼ਿਆਦਾ ਇਹਨਾਂ ਨੂੰ ਯੂਜ਼ ਕਰੋਗੇ, ਉਨੀ ਜ਼ਿਆਦਾ ਚੰਗੀ ਤਰੀਕੇ ਨਾਲ ਤੁਸੀਂ ਇੰਗਲਿਸ਼ ਸਮਝ ਸਕਦੇ ਆ, ਅਤੇ ਹੌਲੀ ਹੌਲੀ ਤੁਹਾਡੀ ਫਲੂਐਂਸੀ ਵੀ ਤੇਜ਼ ਹੋ ਜਾਊਗੀ। ਠੀਕ ਹੈ ਨਾ? ਅਤੇ ਥੈਂਕ ਯੂ ਵੈਰੀ ਮੱਚ।